वाहिगुरु जी का खालसा, वाहिगुरु जी की फतेह। साध संगत जी, जदों असीं बेसिक्स ऑफ सिक्खी बारे गल करते हैं जी, क्योंकि एक कंसैप्ट अपने आप दे विच बहुत वड्डा कंसैप्ट है, क्योंकि श्री गुरु ग्रंथ साहिब जी दे विच सारे ही सिद्धांत जिहड़े आ उह सानूं मिलदे ने, क्योंकि समय समा साडे कोल बहुत थोड़ा है, 10 मिनट दे विच असीं उन्हां सारे सिद्धांतां नूं बयान नहीं कर सकते, पर जिहड़े बेसिक्स ऑफ सिक्खी आ साडे, जिहड़े असीं मुढले सिद्धांत मंनदे आ जो गुरु नानक पातशाह जी ने सानूं दित्ते ने, उहनां दी असीं आप जी नाल सांझ पावांगे जी। सब तो पहला पता सानू करना पवेगा कि गुरु नानक पातशाह जी का जिहड़ा धर्म सी वह एक समाजवादी धर्म सी, क्योंकि उहदे विच सारे धर्मां दे लोकी जिहड़े आ उह एकत्र हो सकदे ने, उहदे विच किसे तरह की कोई जात पात नहीं, किसे तरह का कोई भेदभाव नहीं, भाव के एक कल्याणकारी धर्म आ, कोई भी सारे धर्मां दे लोकी इहदे विच आ सकदे ने। ओके, जिहड़ा सिखिज़म आ, सिखी जिहड़ी साडी आ, इह एक मोनोथीस्टिक आ, एक ईश्वरवाद दे विच विश्वास करन वाली आ, एक रब दे विच विश्वास करन वाली जिहड़ी आ उह साडी सिखी आ, असीं एक रब दे विच विश्वास करदे आ, असीं इसलिए कहिंदे आ ना एक पिता एक किसके हम बारक, वह एको ही परमात्मा आ जो साडी पालना करदा आ। गुरु पातशाह जी दो बार बार सानू रिवाइज करवाउंदे ने, एको है भाई, एको है साहिब मेरा, एको है, क्योंकि उही जिहड़ा आ सानू हमेशा साडे सवासां दी राखी करदा आ, ते ओ सारा कुछ उहदे हुक्म च हो रहा है। पर जो असी गल करते हैं गुरबाणी के सिद्धांतों की, क्योंकि गुरबाणी के बहुत सारे सिद्धांत ने जिहड़े बेसिक्स ऑफ सिक्खी आ, उहदे विच किरत करो, नाम जपो, वंड छको जिहड़े आ उह असी मेन उहनां नूं मंनदे हां जिहड़े बेसिक्स ने। गुरबाणी सिद्धांत जिहड़ा आ उह सानूं सारी खलकत नूं गुरु पातशाह जी ने दित्ता आ, कोई भी उस सिद्धांतों नूं कोई भी आके अडोप्ट कर लवे उहदा इस संसार ते आया होया जिहड़ा आ उह सफला हो जांदा आ। सब तों पहलां असी गल करांगे किरत करो, भी किरत गुरु पातशाह जी ने किस तरह की कीती आ गुरबाणी दे विच भगतां ने पट साहिबान ने। जो असी किरत की गल करते हैं, किरत जिहड़ी आ कई प्रकार की होंदी आ, जिवें खेती करना, लेबर करना, मजदूरी करना, कपड़ा बुना, दुकानदारी करनी, यह सारी किरत गुरु पातशाह जी ने अपने हथी आप करके सानू दिती। जिवें भाई लालो जी किरत करदे ने, वह लकड़ी की किरत करदे ने साडे लई, ते भगत कबीर जी जिहड़े ने वह कपड़ा बुनण की किरत करदे आ, ते गुरु नानक पातशाह जी की किरत जिहड़ी असीं सारे समझदे हाँ कि वह खेती करदे ने, खेती करन दे नाल नाल वह मोदी खाने की जिहड़ी आ नौकरी भी करदे ने। गुरु नानक पातशाह जी का बड़ा प्यारा सिद्धांत आ कि किरत जिहड़ी आ वह किस तरह करनी आ। बहुत सारी संगत उन्हां नूं सवाल आके पुछदी आ भी तुसीं बहुत सारा संगतां नूं वध भी तोल दिंदे हो, क्योंकि किरत वा ना जी, जदों साडे अंदर कोई द्वैष ना हो, ड्यूलिटी ना हो, साडे अंदर द्वंद ना हो, फिर असी इसे तरह करते हैं, असी कहने सानू घाटा नहीं पैंदा, क्योंकि वह परमात्मा के जिहड़े भंडार ने वह भरे हुए ने, दिंदा दे लैंदे थक पाए, असी मतलब कि थक जाने वह सानू दे ही जांदा है। गुरु नानक पातशाह जी जिहड़े ने वह संगतां नू वध तोलदे ने, कोई आके आखदा आ कि गुरु पातशाह जी बाबा जी तुसीं संगतां नू बहुत ज्यादा तोलदे हो, तुहाडे घर घाटा पै जाएगा, मोदी खाने नू घाटा पै जाएगा। गुरु नानक पातशाह जी की गल बड़ी कमाल दी है, वह कहिंदे मैनू घाटा उदो पैंदा है जो मैं उस नालों टुट जाता हाँ, कहिंदे वाधा मैनू उदो पैंदा है जो मैं उसके नाल जुड़दा हाँ। भाव के असीं किरत करदे हाँ असीं परमात्मा दे विच ही जुड़ना हाँ, परमात्मा नू हमेशा मन दे विच वसा के रखना हाँ। अगे जा के असीं गल करांगे कि किरत जिहड़ी आ उह आलसी साडे अंदर आलस किदां पैदा कर दिंदी आ। गुरु नानक पातशाह जी ने किरत सिद्धांत दिता, उहदे विच बहुत सारे कंसैप्ट अगे सिद्धांत निकलते हैं। बाबा नानक जी सानू आखते हैं, भगत कबीर जी कहते हैं भी जिहड़ी किरत वा उह तुसीं अपने हत्थां दे नाल करनी आ। असीं बार बार जदों मॉर्निंग आनंद साहिब की बाणी पढ़ते हैं उहदे विच भी आंदा ना अपन हत्थी आसा दी वार दे विच, अपन हत्थी अपना आपे ही का सवारी है, उहदा भाव कि अपने हत्थां राहीं किरत करनी आ, ते इदां नहीं किरत करनी आ जिहदे नाल असीं इस संसार तों बाजी जित के जाइए, बाजी हारनी नहीं। वार वार सानू बाणी फिर वह रिमाइंडर भी दिंदी है कि अपन हथी अपना आपे ही काज सवारी है, ऐसी कला ना खेडी है दर गया गया हारी है, असी एदा दी कला नहीं खेडनी, इस तरह का कोई काम नहीं करना जिदे नाल इस तरह की किरत नहीं करनी जिस नाल असी संसार तो हार के जाइए बाजी, ऐसा काम मुले ना कि चाहे जित अंत पुछ ताई है, क्योंकि किरत दे विच ही आंदा सानू समझना पवेगा कि किरत असी किस तरह की करनी है। हुण जदों असी किरत करदे हां, किरत करन दे नाल नाल साडे मन च हुंदा वी असीं मैं समाज इक मैं समाजवादी हाँ, मैं समाज दे विच आ, मैं इक सोशल जिहड़ा प्राणी हाँ, कि आई एम ए सोशल
ਵੀ ਮੈਂ ਸੋਸ਼ਲ ਆ, ਮੈਂ ਲੋਕਾਂ ਦੇ ਵਿੱਚ ਰਹਿਣਾ ਆ, ਮੈਨੂੰ ਕਿੱਦਾਂ ਦੀ ਕਿਰਤ ਜਿਹੜੀ ਆ ਉਹ ਕਰਨੀ ਚਾਹੀਦੀ ਆ। ਗੁਰੂ ਪਾਤਸ਼ਾਹ ਕਹਿੰਦੇ ਕਿਰਤ ਇਦਾਂ ਦੀ ਕਰ ਜਿਹਦੇ ਨਾਲ ਤੇਰਾ ਸੰਸਾਰ ਦੇ ਉੱਤੇ ਰੁਤਬਾ ਬਣੇ, ਪਿਆਰ ਬਣੇ ਲੋਕਾਂ ਦੇ ਵਿੱਚ, ਜਿਹੜਾ ਤੇਰਾ ਆ ਉਹ ਤੇਰੀ ਰਿਸਪੈਕਟ ਹੋਵੇ। ਇਸ ਤਰ੍ਹਾਂ ਦੀ ਕਿਰਤਨਾ ਕਰ ਜਿਹਦੇ ਨਾਲ ਤੇਰਾ ਸੰਸਾਰ ਤੇ ਆਇਆ ਹੋਇਆ ਜਿਹੜਾ ਆ ਉਹ ਨਿਸਫਲਾ ਹੋ ਜਾਵੇ, ਕਿਉਂਕਿ ਕਿਰਤ ਅਸੀਂ ਇਸ ਤਰ੍ਹਾਂ ਦੀ ਕਰਦੇ ਆ ਨਾ। ਗੁਰੂ ਪਾਤਸ਼ਾਹ ਜੇ ਜੀਵੈ ਪਤਲਤੀ ਜਾਏ, ਜੇ ਤੂੰ ਇਸ ਤਰ੍ਹਾਂ ਦੀ ਕਿਰਤ ਕਰਦਾ ਇਸ ਤਰ੍ਹਾਂ ਦੇ ਕੰਮ ਕਰਦਾ, ਕਿਉਂਕਿ ਕਿਰਤੀ ਜਿਹੜੀ ਆ ਉਹ ਸਾਡੇ ਕਰਮਾਂ ਵੱਲ ਸਾਨੂੰ ਲੈ ਕੇ ਜਾਂਦੀ ਆ। ਜੇ ਅਸੀਂ ਕਿਰਤ ਮਾੜੀ ਕਰਾਂਗੇ ਸਾਡੇ ਉਹ ਕਰਮ ਬਣ ਜਾਂਦੇ ਨੇ। ਗੁਰੂ ਪਾਤਸ਼ਾਹ ਜੇ ਜੀਵੈ ਪਤਲਤੀ ਜਾਏ, ਜੇ ਸੰਸਾਰ ਦੇ ਵਿੱਚ ਵੀ ਅਸੀਂ ਰਹਿਣਾ ਆ ਆਪਣੀ ਇੱਜ਼ਤ ਆਪਣੀ ਰਿਸਪੈਕਟ ਜਿਹੜੀ ਆ ਉਹ ਆਪ ਬਣਾ ਕੇ ਰੱਖਣੀ ਆ। ਗੁਰੂ ਪਾਤਸ਼ਾਹ ਜੀ ਸਾਨੂੰ ਕਿਰਤ ਦੇ ਬਾਰੇ ਦੱਸਦੇ ਨੇ, ਜੇ ਚੰਗੀ ਕਿਰਤ ਕਰਾਂਗੇ ਤਾਂ ਲੋਕੀ ਸਾਨੂੰ ਆਖਦੇ ਸੱਚੇ ਮਾਰਗ ਚੱਲਦੇ ਆ, ਉਸਤਤ ਕਰਿਆ ਜਹਾਨ, ਸਾਰਾ ਜਹਾਨ ਜਿਹੜਾ ਹੈ ਉਸਤਤ ਕਰਦਾ ਆ। ਅਸੀਂ ਗੁਰੂ ਪਾਤਸ਼ਾਹ ਜੀ ਤੋਂ, ਭਗਤ ਕਬੀਰ ਜੀ ਤੋਂ ਕਿਰਤ ਦੇ ਸਿਧਾਂਤ ਬਾਰੇ ਸਿੱਖੀਏ ਵੀ ਕਿਰਤ ਅਸੀਂ ਆਪਣੇ ਆਪ ਹੱਥਾਂ ਨਾਲ ਕਰਨੀ ਹੈ, ਕਿਉਂਕਿ ਅਸੀਂ ਆਲਸ ਨਹੀਂ ਲੈ ਕੇ ਆਉਣਾ ਆਪਣੀ ਲਾਈਫ ਦੇ ਵਿੱਚ। ਜਦੋਂ ਸਾਡੀ ਲਾਈਫ ਦੇ ਵਿੱਚ ਆਲਸ ਆ ਜਾਂਦਾ, ਕਿਤੇ ਨਾ ਕਿਤੇ ਫਿਰ ਜਿਹੜਾ ਆ ਉਹ ਸਾਡੇ 'ਚ ਲੜਾਈਆਂ ਝਗੜੇ ਹੁੰਦੇ ਨੇ, ਸਾਡੇ 'ਚ ਬੋਲ ਕਬੋਲ ਹੁੰਦੇ ਨੇ। ਕਿਰਤ ਜਿਹੜਾ ਆ ਉਹ ਸਾਨੂੰ ਪਰਮਾਤਮਾ ਦੇ ਨਾਲ ਜੋੜਦੀ ਆ। ਅਸੀਂ ਗੁਰੂ ਦਾ ਸ਼ੁਕਰਾਨਾ ਕਰੀਏ ਕਿ ਮੈਨੂੰ ਇਹ ਪਰਮਾਤਮਾ ਨੇ ਹੱਥ ਦਿੱਤੇ ਨੇ ਇਹ ਕਿਰਤ ਕਰਨ ਦੇ ਲਈ ਦਿੱਤੇ ਨੇ। ਫਿਰ ਅਗਲਾ ਕਨਸੈਪਟ ਜਿਹੜਾ ਗੁਰੂ ਪਾਤਸ਼ਾਹ ਨੇ ਦਿੱਤਾ ਹੈ ਸਾਨੂੰ, ਨਾਮ ਜਪੋ ਦਾ। ਜੇਕਰ ਅਸੀਂ ਨਾਮ ਨੂੰ ਜਪਾਂਗੇ, ਅਸੀਂ ਚਾਹੁੰਦੇ ਹਾਂ ਕਿ ਮੇਰੇ ਅੰਦਰ ਤੇ ਬਾਹਰ ਵੀ ਜਿਹੜਾ ਆ ਉਹ ਚੰਨ ਪੈਦਾ ਹੋ ਜਾਵੇ। ਗੁਰੂ ਪਾਤਸ਼ਾਹ ਕਹਿੰਦੇ ਆਪਣੇ ਅੰਦਰ ਜਿਹੜਾ ਰਾਮ ਤੇ ਨਾਮ ਦਾ ਜਿਹੜਾ ਦੀਵੇ ਨੂੰ ਵਾਲ, ਨਾਮ ਨੂੰ ਜਪੋ, ਕਿ ਨਾਮ ਜਿਹੜਾ ਆ ਉਹ ਸਾਡੀ ਜ਼ਿੰਦਗੀ ਦਾ ਮਨੋਰਥ ਆ, ਸਾਡੀ ਜ਼ਿੰਦਗੀ ਦਾ ਜਿਹੜਾ ਮਕਸਦ ਹੈ, ਸਾਡਾ ਏਮ ਆ, ਸਾਡਾ ਪਰਪਜ ਆ। ਪਰ ਜੇ ਅਸੀਂ ਨਾਮ ਨੂੰ ਜਪਾਂਗੇ, ਨਾਮ ਦੇ ਜਪਣ ਦੇ ਨਾਲ ਜਿਹੜਾ ਆ ਇਸ ਸੰਸਾਰ ਤੋਂ ਅਸੀਂ ਤਰ ਸਕਦੇ ਹਾਂ। ਅਸੀਂ ਜਦੋਂ ਹਰ ਰੋਜ਼ ਰਹਿਰਾਸ ਸਾਹਿਬ ਪੜ੍ਹਦੇ ਹਾਂ, ਉਹਦੇ ਵਿੱਚ ਬੜੀ ਸੋਹਣੀ ਗੁਰੂ ਪਾਤਸ਼ਾਹ ਜੀ ਦੀ ਸਾਨੂੰ ਪ੍ਰਮਾਣ ਮਿਲਦਾ ਹੈ ਕਿ ਅਵਰ ਕਾਜ ਫਿਰ ਕਿਤੇ ਨਾ ਕੰਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਦੇ ਵੱਲ ਅਸੀਂ ਭਜਨਾ ਕਰੀਏ, ਗੁਰੂ ਪਾਤਸ਼ਾਹ ਕਹਿੰਦੇ ਵੀ ਅਵਰ ਕਾਜ ਫਿਰ ਕਿਤੇ ਨਾ ਕੰਮ। ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਅਸੀਂ ਕੰਮ ਕਰਦੇ ਹਾਂ, ਅਸੀਂ ਬਿਜਨਸ ਕਰਦੇ ਹਾਂ, ਉਹ ਨਹੀਂ ਕਰਨੇ। ਗੁਰੂ ਪਾਤਸ਼ਾਹ ਕਹਿੰਦੇ ਉਹ ਵੀ ਕਰਨੇ ਆ। ਨਾਮਾ ਕਹਿ ਤਲੋਚਨਾ ਮੁਕਤੇ ਰਾਮ ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਕਿਉਂਕਿ ਆਲਸ ਨਹੀਂ ਲੈ ਕੇ ਆਉਣਾ ਲਾਈਫ ਦੇ ਵਿੱਚ ਅਸੀਂ। ਨਾਲ ਨਾਲ ਅਸੀਂ ਨਾਮ ਵੀ ਜਪਣਾ ਆ, ਕਿਉਂਕਿ ਨਾਮ ਜਪਣ ਦੇ ਨਾਲ ਕੀ ਹੁੰਦਾ ਆ, ਸਾਡਾ ਜਿਹੜਾ ਆ ਮਾਇੰਡ ਸਟਰੋਂਗ ਹੋ ਜਾਂਦਾ ਆ। ਸਾਡੇ ਅੰਦਰ ਦੁੱਖ ਆਵੇ ਸੁੱਖ ਆਵੇ, ਨਾਮ ਜਪਣ ਦੇ ਨਾਲ ਸਾਨੂੰ ਪਤਾ ਲੱਗ ਜਾਂਦਾ ਵੀ ਨਹੀਂ, ਇਟ ਇਜ਼ ਏ ਪਾਰਟ ਆਫ ਅਵਰ ਲਾਈਫ, ਇਹ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਆ। ਅਸੀਂ ਨਾਮ ਜਪਣ ਦੇ ਨਾਲ ਸਾਡੇ ਅੰਦਰ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨਣਾ, ਸੁੱਖ ਸੁਨੇਹਰ ਭੈਣੀ ਜਾ ਕੇ ਕੰਚਨ ਮਾਟੀ ਮੰਨਣਾ, ਸਾਡੀ ਉਹ ਅਵਸਥਾ ਬਣਨੀ ਸ਼ੁਰੂ ਹੋ ਜਾਂਦੀ ਆ ਜਦੋਂ ਅਸੀਂ ਨਾਮ ਨੂੰ ਜਪਦੇ ਹਾਂ। ਨਾਮ ਸਾਨੂੰ ਸਟਰੋਂਗ ਕਰਦਾ ਆ। ਫਿਰ ਅੱਗੇ ਗੁਰੂ ਪਾਤਸ਼ਾਹ ਜੀ ਦਾ ਸਿਧਾਂਤ ਹੈ ਸਾਡੇ ਕੋਲ ਵੰਡ ਛਕਣਾ। ਗੁਰੂ ਪਾਤਸ਼ਾਹ ਕਹਿੰਦੇ ਦੇਖ ਤੈਨੂੰ ਰੱਬ ਨੇ ਕਿੰਨੀਆਂ ਬਰਕਤਾਂ ਦਿੱਤੀਆਂ ਨੇ, ਕਿੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ, ਅੱਜ ਤੇਰੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ, ਸਭ ਕੁਝ ਰੱਬ ਨੇ ਤੈਨੂੰ ਦਿੱਤਾ ਆ, ਇੰਨਾ ਸੋਹਣਾ ਸਰੀਰ ਦਿੱਤਾ ਆ, ਤੈਨੂੰ ਪਰਿਵਾਰ ਦਿੱਤਾ ਆ, ਬੱਚੇ ਨੇ ਤੇਰੇ ਕੋਲ, ਕਿੰਨਾ ਕੁਝ ਪ੍ਰੋਪਰਟੀ ਤੇਰੇ ਕੋਲ, ਐਵਰੀਥਿੰਗ ਸਾਰਾ ਕੁਝ ਹੈ ਤੇਰੇ ਕੋਲ, ਤੂੰ ਮਨੁੱਕਰ ਨਹੀਂ ਹੋ ਸਕਦਾ ਇਹ ਚੀਜ਼ ਤੋਂ। ਗੁਰੂ ਪਾਤਸ਼ਾਹ ਕਹਿੰਦੇ ਅੱਜ COVID-19 ਦਾ ਸਮਾਂ ਆ। ਜੇ ਅੱਜ ਦੇ ਅਸੀਂ ਪ੍ਰੈਜੈਂਟ ਟਾਈਮ ਦੇ ਵਿੱਚ ਗੱਲ ਕਰੀਏ ਸਿਧਾਂਤਾਂ ਦੀ, ਕਿਰਤ ਵੀ ਕਰਨੀ ਆ, ਜੇ ਕਿਰਤ ਕਰਦੇ ਹਾਂ ਰੱਬ ਨੇ ਸਾਨੂੰ ਬਹੁਤ ਕੁਝ ਦਿੱਤਾ ਆ, ਅੱਜ ਸਾਡੇ ਕੋਲ ਭੰਡਾਰ ਭਰੇ ਨੇ, ਉਸ ਪਰਮਾਤਮਾ ਦੀ ਬਖਸ਼ਿਸ਼ ਆ, ਅਸੀਂ ਉਹਨਾਂ ਨੂੰ ਲੋਕਾਂ ਦੇ ਨਾਲ ਸ਼ੇਅਰ ਕਰੀਏ। ਜੇ ਕੋਈ ਨੀਡਡ ਹੈ ਤਾਂ ਅਸੀਂ ਉਸਦੀ ਬਾਂਹ ਫੜੀਏ, ਜੇ ਕੋਈ ਜ਼ਰੂਰਤਮੰਦ ਹੈ, ਕਿਉਂਕਿ ਬਾਬੇ ਨਾਨਕ ਜੀ ਨੇ ਇਹ ਸਿਧਾਂਤ ਦਿੱਤਾ। ਜਦੋਂ ਪਹਿਲਾਂ ਜਿਹੜਾ ਸੀਗਾ ਉਹਨਾਂ ਦਾ ਡਾਇਲੋਗ ਜਿਹੜਾ ਆ ਉਹ ਜਾਂਦੇ ਨੇ, ਪਿਤਾ ਜੀ ਉਹਨਾਂ ਨੂੰ ਵਪਾਰ ਕਰਨ ਲਈ ਭੇਜਦੇ ਨੇ, ਉਹ ਭੁੱਖੇ ਸਾਧੂਆਂ ਨੂੰ ਜਿਹੜਾ ਭੋਜਨ ਸਿਖਾਉਂਦੇ ਆ। ਦੇਖੋ ਬਾਬੇ ਨਾਨਕ ਜੀ ਦਾ ਜਿਹੜਾ ਕਨਸੈਪਟ ਆ ਇਹ ਵੰਡ ਛਕਣ ਦਾ। ਬਾਬੇ ਨਾਨਕ ਜੀ ਨੇ ਇਹ ਨਹੀਂ ਸੋਚਿਆ ਕਿ ਮੈਂ ਬਹੁਤ ਵੱਡਾ ਬਿਜ਼ਨਸ ਕਰਨਾ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਆਮ ਪਰਸਨੈਲਿਟੀ ਨਹੀਂ, ਉਹ ਇੱਕ ਡਿਵਾਈਨ ਪਰਸਨੈਲਿਟੀ ਨਹੀਂ, ਅਸੀਂ ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਸਿੱਖਣਾ ਆ। ਜੇ ਸਾਨੂੰ ਵੀ ਇਸ ਤਰ੍ਹਾਂ ਦੇ ਲੋਕ ਮਿਲਦੇ ਆ, ਅਸੀਂ ਗੁਰੂ ਜੀ ਦਾ ਧੰਨਵਾਦ ਕਰੀਏ, ਸਾਡੇ ਕੋਲ ਦਾਤਾਂ ਨਹੀਂ, ਅਸੀਂ ਲੋਕਾਂ ਦੇ ਨਾਲ ਸ਼ੇਅਰ ਕਰੀਏ, ਸੰਗਤ ਦੇ ਨਾਲ ਸ਼ੇਅਰ ਕਰੀਏ, ਕਿਉਂਕਿ ਇਹੋ ਤਾਂ ਗੁਰੂ ਪਾਤਸ਼ਾਹ ਦਾ ਸਿਧਾਂਤ ਹੈ। ਜੇ ਅਸੀਂ ਇਹਨੂੰ ਤੋਤਾ ਰਟਨ ਕਰਾਂਗੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਜ਼ਿੰਦਗੀ ਦੇ ਵਿੱਚ ਅਪਲਾਈ ਨਹੀਂ ਕੀਤਾ, ਤੇ ਫਿਰ ਉਸ ਗੁਰੂ ਪਾਤਸ਼ਾਹ ਜੀ ਦੀ ਕਮਾਈ ਉਹ ਚੀਜ਼ ਬਾਣੀ ਨੂੰ ਅਸੀਂ ਪੜ੍ਹਿਆ ਨਾ, ਉਹਨੂੰ ਜ਼ਿੰਦਗੀ 'ਚ ਅਪਲਾਈ ਨਹੀਂ ਕੀਤਾ, ਤੇ ਫਿਰ ਉਹ ਕਾਹਦਾ ਕਨਸੈਪਟ ਹੋਵੇਗਾ। ਗੁਰੂ ਪਾਤਸ਼ਾਹ ਜੀ ਦਾ ਸਿਧਾਂਤ ਹੈ ਕਾਲ ਖਾਏ ਕਿਛ ਹੱਥੋਂ ਦੇ। ਆਪ ਅਸੀਂ ਕਾਲਣਾ ਕਾਲਣੀ ਆ, ਅਸੀਂ ਮਿਹਨਤ ਕਰਨੀ ਆ ਤੇ ਦੂਜਿਆਂ ਦੇ ਨਾਲ ਸ਼ੇਅਰ ਵੀ ਕਰਨਾ। ਫਿਰ ਜਦੋਂ ਇਹਨਾਂ ਸਿਧਾਂਤਾਂ ਤੋਂ ਉੱਪਰ ਜਾਂਦੇ ਹਾਂ, ਗੁਰੂ ਪਾਤਸ਼ਾਹ ਕਹਿੰਦੇ ਫਿਰ ਤੇਰੇ ਅੰਦਰ ਇੱਕ ਚੀਜ਼ ਪੈਦਾ ਹੁੰਦੀ ਆ, ਉਹ ਚੀਜ਼ ਪੈਦਾ ਹੁੰਦੀ ਆ ਕਾਹਦੀ, ਸਰਬੱਤ ਦੇ ਭਲੇ ਦੀ। ਤੇਰੇ ਅੰਦਰ ਇੱਕ ਜਿਹੜੀ ਆ ਇਸ ਤਰ੍ਹਾਂ ਦੀ ਕਰਿਓਸਟੀ ਹੋਣੀ ਚਾਹੀਦੀ ਆ, ਕਿਉਂਕਿ ਹੁਣ ਮੈਨੂੰ ਰੱਬ ਨੇ ਬੜਾ ਕੁਛ ਦਿੱਤਾ ਆ, ਮੈਂ ਨਾਮ ਵੀ ਜਪਦਾ ਆ। ਕਿਉਂਕਿ ਜੇ ਅਸੀਂ ਇਹ ਸਾਰਾ ਕੁਛ ਸਾਡੇ ਕੋਲ ਆ ਜਾਵੇਗਾ ਕਿਤੇ ਨਾ ਕਿਤੇ, ਪਰ ਸਾਡੇ ਅੰਦਰ ਨਾ ਈਗੋ ਪੈਦਾ ਹੋ ਜਾਂਦੀ ਆ, ਸਾਡੇ ਅੰਦਰ ਹੰਕਾਰ ਪੈਦਾ ਹੋ ਜਾਂਦਾ ਆ, ਕਿਉਂਕਿ ਮੈਂ ਬਹੁਤ ਮੇਰੇ ਕੋਲ ਕੁਝ ਆ, ਮੇਰੇ ਕੋਲ ਮੈਂ ਸਾਰਾ ਕੁਝ ਆਪਣੇ ਆਪ ਹੀ ਐਫਰਟ ਦੇ ਨਾਲ ਮਤਲਬ ਪ੍ਰਾਪਤ ਕੀਤਾ ਆ।
ਗੁਰੂ ਪਾਤਸ਼ਾਹ ਜੀ ਕਹਿੰਦੇ ਜਦੋਂ ਤੂੰ ਸਰਬੱਤ ਦਾ ਭਲਾ ਕਰੇਗਾ ਫਿਰ ਤੈਨੂੰ ਪਤਾ ਲੱਗੇਗਾ ਵੀ ਨਹੀਂ ਇਹ ਜੋ ਕੁਝ ਮੈਨੂੰ ਮਿਲਿਆ ਹੈ ਇਹ ਪਰਮਾਤਮਾ ਦੀ ਬਖਸ਼ਿਸ਼ ਸਦਕਾ ਹੀ ਮਿਲਿਆ ਹੈ। ਗੁਰੂ ਪਾਤਸ਼ਾਹ ਕਹਿੰਦੇ ਖਾਵੈ ਖਰਚਾ ਰਲ ਮਿਲ ਪਾਈ, ਟੁੱਟ ਨਾ ਆਵੈ ਵੱਧ ਹੋ ਜਾਈ, ਕਹਿੰਦੇ ਵੱਧਦਾ ਹੈ ਫਿਰ ਤੇਰੇ ਕੋਲ ਜੀ ਤੂੰ ਰਲ ਮਿਲ ਕੇ ਖਾਂਦਾ ਹੈ। ਸਤਸੰਗ ਜੀ ਇਹ ਤਿੰਨ ਕਨਸੈਪਟ ਜਿਹੜੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਦਿੱਤੇ ਨੇ, ਇਹ ਤਿੰਨ ਕਨਸੈਪਟ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਆ ਜਾਣ, ਉਹਨਾਂ ਤੇ ਅਸੀਂ ਇੰਪਲੀਮੈਂਟ ਕਰੀਏ, ਅਪਲਾਈ ਕਰੀਏ ਲਾਈਫ ਦੇ ਵਿੱਚ, ਫਿਰ ਜਿਹੜੀ ਆ ਉਹ ਸਾਨੂੰ ਜਿਉਂਦਿਆਂ ਦੀ ਜਿਹੜੀ ਮੁਕਤੀ ਮਿਲ ਜਾਵੇਗੀ। ਸਾਡੇ ਕੋਲ ਗਿਆਨੀ ਸਾਹਿਬਾਨ ਜੀ ਆਏ ਨੇ, ਮੁਕਤੀ ਜਿਹੜੀ ਆ ਉਹ ਕਿਸ ਤਰ੍ਹਾਂ ਮਿਲਣੀ ਹੈ, ਮਰਨ ਤੋਂ ਬਾਅਦ ਸਾਡੀ ਦੇਹ ਕਿੱਥੇ ਜਾਂਦੀ ਹੈ, ਇਹ ਸਾਡੇ ਗਿਆਨੀ ਸਾਹਿਬਾਨ ਸਾਨੂੰ ਦੱਸਣਗੇ। ਪਰ ਗੁਰਬਾਣੀ ਜਿਹੜੀ ਆ ਉਹ ਦੱਸਦੀ ਆ ਕਿ ਹੱਸਦੇ ਆ, ਖਿਲੰਦੇ ਆ, ਪਹਿਨੰਦੇ ਆ, ਖਵੰਦੇ ਆ, ਵਿਚੇ ਹੋਵੇ ਇਸ ਸੰਸਾਰ ਦੇ ਵਿੱਚ ਰਹਿ ਕੇ ਅਸੀਂ ਮੁਕਤੀ ਪ੍ਰਾਪਤ ਕਰਨੀ ਆ। ਜਦੋਂ ਬੇਣੀ ਜੀ ਨੂੰ ਪੜ੍ਹਦੇ ਆ, ਭਗਤ ਬੇਣੀ ਜੀ ਨੂੰ, ਉਹ ਵੀ ਕਹਿੰਦੇ ਨੇ ਬੇਣੀ ਕਹੇ ਸਨੋਰ ਹੈ ਭਗਤੋ ਮਰਨ ਕਿਨ ਪਾਈ। ਪਰ ਇਹਦੇ ਬਾਰੇ ਖੁੱਲ ਕੇ ਵਿਚਾਰ ਸਾਡੇ ਗਿਆਨੀ ਸਾਹਿਬਾਨ ਸਾਡੇ ਕੋਲ ਪਹੁੰਚ ਚੁੱਕੇ ਨੇ ਤੇ ਉਹਨਾਂ ਦਾ ਸਵਾਗਤ ਵੀ ਹੈ ਜੀ। ਮੇਰੇ ਸਮੇਂ ਦੀ ਵੀ ਸਮਾਪਤੀ ਹੈ ਸਤਸੰਗ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।